ਪਿਆਰੇ ਕਰਕੇ, ਜਿਹੜੇ ਸਾਇੰਸ ਨੂੰ ਪਿਆਰੇ ਕਰਦੇ।
ਜਗਾਰਾ ਬਾਕਰ ਬਜ਼ੁਰਗਾਂ ਦਾ ਬੋਲ ਸਾਚੇ ਦਰਬਾਰ ਕੀ ਜੈ ਦਰਬਾਰ ਕੀ ਜੈ ਮੈਨੂੰ ਪਾਰ ਲੰਘਾ ਦੇਵੇ ਬਾਪੂ ਜੀ। ਸਾਰੀ ਸਾਧ ਸੰਗਤ ਮਿੰਨਤਾਂ ਕਰ ਰਹੀ ਹੈ ਕਿ ਸਾਨੂੰ ਪਾਰ ਲੰਘਾ ਦਿਓ ਦਾਤਾ ਜੀ, ਕਿ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ। ਟਿਕਟਾਂ ਕਰੋੜਾਂ ਲੈ ਲਈ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ। ਟਿਕਟਾਂ ਕਰੋੜਾਂ ਲੈ ਲਈ, ਕਿਵੇਂ ਨੀ ਕਹਿੰਦਾ ਉਹ ਨੀ ਕਹਿੰਦਾ ਕਹਿੰਦਾ ਏ ਜਗ ਸਾਰਾ, ਨਹੀਂ ਨੀ ਕਹਿੰਦਾ ਉਹ ਨੀ ਕਹਿੰਦਾ ਕਹਿੰਦਾ ਏ ਜਗ ਸਾਰਾ, ਉਹ ਨੀ ਕਹਿੰਦਾ ਉਹ ਨੀ ਕਹਿੰਦਾ ਕਹਿੰਦਾ ਏ ਜਗ ਸਾਰਾ, ਉਹ ਨੀ ਕਹਿੰਦਾ ਉਹ ਨੀ ਕਹਿੰਦਾ ਕਹਿੰਦਾ ਏ ਜਗ ਸਾਰਾ, ਨਹੀਂ ਨੀ ਕਹਿੰਦਾ ਉਹ ਨੀ ਕਹਿੰਦਾ ਕਹਿੰਦਾ ਏ ਜਗ ਸਾਰਾ, ਉਹ ਕਹਿੰਦਾ ਏ ਜਗ ਸਾਰਾ। ਇਹ ਸੱਚੀ ਗੱਲ ਹੈ ਸਾਰੇ ਜਗ ਕਾਲੀ ਸਰ ਤੂੰ ਥਾਪੜਾ।
ਸਾਰੀ ਦੁਨੀਆ ਬਾਪੂ ਦੀ ਦੀਵਾਨੀ ਹੋਈ ਮਿਲਦੀ ਸੀ। ਕੀ ਫਿਰ ਲਿਖਿਆ ਸੀ ਕਿ ਮੁੱਕੜਾ ਨੂਰਾਨੀ ਸੋਹਣੇ ਦਾ ਸਾਰੀ ਦੁਨੀਆ ਦੀਵਾਨੀ ਹੋਈ। ਹੱਥ ਉੱਪਰ ਕਰਕੇ ਕਹੋ ਜੇ ਮੈਂ ਇੱਕ ਆਪਣੇ ਸਵਾਈਆਂ ਦੇ ਨਾਮ ਤੇ ਤਾੜੀ ਮਾਰ ਦੋ। ਅਸੀਂ ਬੱਚੇ ਹਾਂ ਉਹਨਾਂ ਦੇ, ਜ਼ਿਆਦਾ ਟਾਈਮ ਨਹੀਂ ਸਰ। ਜੋ ਦਰਬਾਰ ਦਾ ਨੌਕਰ ਨਾ ਉਹ ਹੱਥ ਖੜੇ ਕਰੇ ਸਰ, ਤੇ ਸਾਰੀ ਜ਼ਿੰਦਗੀ ਨੌਕਰ ਬਣ ਕੇ ਹੀ ਰਹਿਣਾ ਆਪਾਂ ਇਸ ਦਰਬਾਰ। ਮੇਰੇ ਪੀਰ ਦੇ ਰੇਸ਼ਮੀ ਕੱਪੜੇ, ਜੁੱਤੀ ਮੜੀ ਹੋਈ ਨਾਲ ਸਿਤਾਰਿਆਂ ਦੇ, ਮੇਰੇ ਪੀਰ ਦਾ ਮੁਖੜਾ ਮੈਨੂੰ ਜਜਾਬੇ ਮਿਲਦੇ ਨੀ ਨਾ ਹੁੰਦੇ। ਗੁੱਸਾ ਨੀ ਕਰਨਾ ਚਾਹੀਦਾ, ਬਾਰੇ ਕੀ ਉਹਦਾ ਹੋਰ ਨਾਮ ਲੈਣਾ ਚਾਹੀਦਾ। ਪੀਰ ਮਨਾਉਣਾ ਚਾਹੀਦਾ ਨਹੀਂ ਉਹ ਕਬਲਾਉਣਾ ਚਾਹੀਦਾ, ਆ
ਤਾੜੀ ਮਾਰ ਦੋ ਸਾਡੀ ਧੀ ਨੇ। ਸੋ ਆਦਮੀਆਂ ਨੇ ਮਾਰ ਖੱਟਣੀ ਤੇ ਰੱਬ ਖੱਟਿਆ ਫਕੀਰਾਂ ਨੇ, ਆਦਮੀਆਂ ਨੇ ਮਾਰ ਖੱਟਣੀ ਰੱਬ ਖੱਟਿਆ ਫਕੀਰਾਂ ਨੇ। ਮੇਰੇ ਕੋਲੋਂ ਨਾ ਜਾ ਮਾਇਆ ਗਲਤੀ ਕਰਦੇ ਹੋ, ਮੇਰੇ ਕੋਲੋਂ ਨਾ ਜਾ ਮਾਇਆ ਹੋ, ਜਦੋਂ ਤੈਨੂੰ ਵੇਖ ਲਵਾਂ ਆਉਂਦੇ ਸਾਵੇ ਚਰਸਾਵਾਂ, ਹੋ ਜਦੋਂ ਤੈਨੂੰ ਵੇਖ ਲਵਾਂ ਆਉਂਦੇ ਸਾਵੇ ਚਰਸਾਵਾਂ, ਕੀ ਮੇਰਾ ਡੋਲ ਨੁਮਾ। ਇੰਨੀ ਹਾਜ਼ਰੀ ਕਬੂਲ ਕਰੋ, ਜੇ ਚੰਗਾ ਲੱਗਿਆ ਤਾਂ ਤਾਰੀ ਮਾਰੋ। ਸ਼ੁਕਰੀਆ। ਸੋ ਅਗਲੀ ਹਾਜ਼ਰੀ ਬਾਈ ਸਾਰਥੀ ਕੇ, ਅੱਜ ਇਹਨਾਂ ਨੇ ਖੂਨ ਚੜਾਇਆ, ਹੌਲੀ ਬੋਲਦੇ ਦਰਬਾਰ ਕੀ ਜਿਓ। ਮੈਂ ਸੋ ਤੁਸੀਂ ਸਾਰੇ ਭਾਗਾਂ ਵਾਲੇ ਹੋ, ਤੁਹਾਡਾ ਇੱਕ ਇੱਕ ਕਦਮ ਚੱਲਿਆ ਸਿਰ ਮੱਥੇ, ਤੁਹਾਨੂੰ ਸਾਰਿਆਂ ਨੂੰ ਸਜਦਾ ਸਲਾਮ। ਤੁਸੀਂ ਆਪਣੇ ਪਿਆਰ ਦਾ ਸਬੂਤ ਦੇ ਰਹੇ ਹੋ, ਕੱਲ ਨੂੰ ਵੀ ਸਾਰਿਆਂ ਨੇ ਆਉਣਾ ਹੈ, ਕੱਲ ਨੂੰ ਸਾਰਿਆਂ ਨੇ ਆਉਣਾ ਹੈ, ਨਾ ਕਿਉਂ ਗਰਮੀ ਹੈ, ਅਸਲ ਚ ਕੱਲ ਨੂੰ ਪਿਆਰ ਦਾ ਪਤਾ ਲੱਗਣਾ। ਤਾੜੀ ਨਾਲ ਸਾਰੇ ਜਾਣੇ ਖੁੱਲ ਕੇ ਆਪਣੇ ਆਪ ਜੀਓ। ਇਜਾਜ਼ਤ ਆ ਜੀ ਬਾਪੂ, ਲਓ ਜੀ। ਇਹ ਮੈਨੂੰ ਫਸਾ ਦਿੰਦਾ, ਮੈਂ ਕਿਹਾ ਸਾਰਥੀ ਕੇ ਆਪ ਦੀ ਗਾਉਂਦਾ ਭਾਈ, ਕਹਿੰਦੇ ਉਹਦੇ ਸੁਣਾ ਦਿਓ, ਉਹਦੇ ਸੁਣਾ ਦਿਓ। ਮੈਂ ਕਿਹਾ ਚਲੂ ਗਾ ਦਿੰਦੇ। ਓ ਪੰਜ ਵਾਰ ਰੱਖਿਓ ਜੀ, ਕਲਾਕਾਰ ਕਾਲੇ ਨੇ ਅੰਦਰ। ਹਾਂਜੀ, ਉਹ ਫਕਰਾਂ ਦੇ ਸਭ ਰੱਬ ਤੇ ਛੱਡਿਆ, ਨਾ ਫਿਕਰ ਨਾ ਫਾਕਾ, ਨੱਚ ਕੇ ਯਾਰ ਮਨਾ ਕੇ ਤੁਰ ਗਏ, ਆ ਲੋਕੀ ਕਰ ਸਿਆਪਾ, ਸਾਡੇ ਵਾਲੀ ਤੈਨੂੰ ਨਹੀਂ ਉਹ ਚੜ੍ਹਨੀ, ਮਤੀ ਵੀ ਖਾਲੀ ਕਰਦੇ ਠੇਕੇ, ਇਹਨੇ ਚ ਫਕੀਰ ਨੱਚਦਾ ਤੇ ਰੱਬ ਸਾਹਮਣੇ ਬੈਠ ਕੇ ਵੇਖੇ, ਉਹ ਤੇਰੇ ਵਿੱਚ ਸਾਧ ਨੱਚਦਾ ਕੀ ਕਰਦਾ ਸੁਣ ਕੇ, ਮਸਤ ਬਣਾ ਦੇਣਗੇ ਦੀਪਾ, ਨੱਚਣ ਪਾ ਦੇਣਗੇ ਦੀਪਾ, ਮਸਤ ਬਣਾ ਦੇਣਗੇ ਦੀਪਾ।
ਰਾਜੂ ਜੀ ਆ ਜੀ ਮਨਾਉ ਕੌਣ ਨੇ ਮਨਾਉ
ਜਾਂਦਾ ਆ ਤਕਰੀਬਨ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਸਟੇਜ ਤੇ ਬੈਠੇ ਨੂੰ, ਉੱਠਦੇ ਨੇ ਸੰਗਤ ਨੂੰ ਮੱਥਾ ਟੇਕਦੇ ਨੇ। ਮੈਨੂੰ ਕਈ ਵਾਰੀ ਪਹਿਲਾਂ ਵੀ ਕਹਿੰਦੇ ਨੇ, ਕਹਿੰਦੇ ਬਾਬਾ ਜੀ ਮੈਂ ਵੱਡਾ ਨਹੀਂ, ਸੰਗਤ ਵੱਡੀ ਹੈ, ਗੁਰੂ ਦੀ ਸੰਗਤ ਸਭ ਤੋਂ ਵੱਡੀ ਹੈ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਮਹਾਰਾਜ ਆਏ ਇਸ ਕਾਇਨਾਤ ਨੂੰ, ਮਹਾਰਾਜ ਨੇ ਸਾਜਿਆ, ਆਪਾਂ ਸਾਰੇ ਜੀ ਪਰਮੇਸ਼ਰ ਦੇ ਹਾਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਰ ਸਈਆਂ, ਕੋਈ ਅਲਾਏ, ਭਾਵੇਂ ਕੋਈ ਕਿਸੇ ਵੀ ਨਾਮ ਨਾਲ ਚੇਤੇ ਕਰਦਾ ਹੈ, ਜਾਣਾ ਸਾਰਿਆਂ ਨੇ ਉਸ ਵਾਹਿਗੁਰੂ ਦੇ ਘਰ ਹੀ ਹੈ। ਸਾਈ ਜੀ ਵੱਲੋਂ ਫਿਰ ਇੱਕ ਵਾਰੀ ਸਾਰੀ ਸੰਗਤ ਨੂੰ ਬਹੁਤ ਪਿਆਰ ਸਤਿਕਾਰ। ਇੱਕ ਜੋ ਜ਼ਰੂਰੀ ਬੇਨਤੀ ਹੈ, ਆਪ ਜੀ ਨੇ ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਸਵੇਰੇ 9 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਜੋ ਇਹ ਪ੍ਰੋਗਰਾਮ ਕੱਲ੍ਹ ਦਾ ਚੱਲਣਾ ਹੈ, ਆਪ ਸਭ ਸੰਗਤ ਨੂੰ ਬੇਨਤੀ ਆਪ ਜੀ ਨੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਈ ਜੀ ਦਾ ਹੁਕਮ ਹੈ ਤੇ ਆਪਾਂ ਮੰਨਦੇ ਹਾਂ। ਜਿਹੜੇ ਸੰਗਤ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਬੇਨਤੀ ਹੈ, ਜਿਹਨਾਂ ਦੇ ਸਿਰ ਨੰਗੇ ਨੇ ਉਹ ਸਿਰ ਢੱਕ ਲਓ, ਜਿਹਨਾਂ ਦੇ ਪੈਰਾਂ ਵਿੱਚ ਜੋੜੇ ਨੇ ਉਹ ਜੋੜੇ ਉਤਾਰ ਦਿਓ। ਗੁਰੂ ਨਾਨਕ ਸਾਹਿਬ ਦੀ ਅੱਗੇ ਨਾ ਮੰਗਤੇ ਬਣ ਕੇ ਬਹਿ ਜਾਇਆ ਕਰੋ, ਰਾਤ ਨੂੰ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੁਸੀਂ ਗੁਰੂ ਨਾਨਕ ਸਾਹਿਬ ਦੇ ਅੱਗੇ ਮੰਗਤੇ ਬਣ ਕੇ ਬਹਿ ਜਾਇਆ ਕਰੋ, ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੁਨੀਆਂ ਦੇ ਬਾਦਸ਼ਾਹ ਬਣਾ ਦੇਣਗੇ। ਸੰਗਤ ਨੂੰ ਬੇਨਤੀ ਹੈ ਵੀ ਆਰਾਮ ਨਾਲ ਜਾਣਾ, ਸਭ ਨੇ ਬੈਠ ਜਾਓ, ਪਹਿਲਾਂ ਸਾਰੇ ਬੈਠ ਜਾਓ, ਧਿਆਨ ਰੱਖੋ, ਸਭ ਦਾ ਧਿਆਨ ਰੱਖੋ, ਬੱਚੇ ਦਾ ਵੀ ਧਿਆਨ ਰੱਖੋ, ਆਪਣੇ ਸਮਾਨ ਦਾ ਵੀ ਧਿਆਨ ਰੱਖੋ। ਬੰਦੇ ਪੂਜਣ ਹੋਵੇ ਖਾਲੀ ਬੈਠੇ, ਲੋਕੀ ਰੱਬ ਨੂੰ ਪਾ ਗਏ ਨੇ, ਲੋਕੀ ਰੱਬ ਨੂੰ ਪਾ ਗਏ ਨੇ, ਪੂਜਾ ਕਰਕੇ ਪੱਥਰਾਂ ਦੀ।